ਹੈਲੋ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਸਾਂਝੀ ਸੂਈ ਦੇ ਚੈਨਲ ਤੇ। ਮੈਂ ਹਾਂ ਤੁਹਾਡੀ ਆਪਣੀ ਦੋਸਤ ਮੀਰਾ ਤੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, अस्सलाम वालेकुम, नमस्ते। की हाल है जी सारिਆਂ ਦਾ। ਮੈਨੂੰ ਉਮੀਦ ਆ ਕਿ ਤੁਸੀਂ ਸਾਰੇ ਹੀ ਆਪਣੇ ਆਪਣੇ ਪਰਿਵਾਰਾਂ ਦੇ ਵਿੱਚ ਖੁਸ਼ ਹੋਵੋਗੇ, ਆਬਾਦ ਹੋਵੋਗੇ, ਜ਼ਿੰਦਾਬਾਦ ਹੋਵੋਗੇ। ਔਰ ਮੈਂ ਪਰਮਾਤਮਾ ਅੱਗੇ ਤੁਹਾਡੇ ਸਾਰਿਆਂ ਵਾਸਤੇ ਇਹੀ ਦੁਆ ਕਰਦੀ ਹਾਂ ਕਿ ਤੁਸੀਂ ਸਾਰੇ ਹੀ ਆਪਣੀ ਆਪਣੀ ਫੈਮਿਲੀ ਦੇ ਵਿੱਚ ਆਪਣੇ ਮਾਂ ਪਿਓ ਨਾਲ, ਭੈਣਾਂ ਭਰਾਵਾਂ ਨਾਲ, ਬੱਚਿਆਂ ਨਾਲ खुश रहो, आबाद रहो, जिंदाबाद रहो। और परमात्मा तुहाडियां सारियां इच्छावां पूरियां करे, तुहानूं खूब सारियां तरक्कियां मिल ते तुसीं हमेशा ही फुल्लां वांग महकदे रहो, हसदे रहो, मुस्कुराते रहो। अज दिन है मंगलवार का और अज मैं बना रही हाँ जी अदरक और लसन की तरी। तरी कहते ना शायद, हाँ जी। सर्दियों के खाना बहुत जरूरी है क्योंकि जिवें सर्दी जुकाम तो बचाती है, सानू सर्दी तो बचाती, मतलब ठंड लगन तो बचाती है। और जिमें किसी को जोड़ों का दर्द है उस तो भी सानू बचाती है। और रेशा वगैरह जिन्हों कहते हैं उस तो भी बचाती है। और मेरी खुद अपनी तबीयत नहीं कल दी ठीक, मैनू ना कल दा लूज मोशन और वॉमिटिंग लगी है। अनार तो फुलझड़ियाँ चल रहे हैं, फटाफट फटाफट मिनट बाद मैनू बाथरूम भजना पैंदा। और उदी वजह ने मैं बना रही हाँ जी अदरक ते लसन की तरी, क्योंकि पेट के गुड़ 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 हो ही जाती है। और मम्मी कहते तुहानू बाय हो गई है। वैसे तो मेडिसिन ली है लेकिन होम रेमेडी भी नाल नाल जरूरी है। तुसीं कहना उदा इनू लूज मोशन ते वॉमिटिंग लगी है तो आवाज़ ही देख कितनी चहकदी है। मैं भावें बीमार होवां मेरी आवाज़ इदां ही रहिंदी है। तो लो जी इधर देसी घ्यो पाया। यह जिहड़ी रेमेडी है जो मतलब असीं बना लगे रेसिपी ना, ये देसी घ्यो दे विच ही बनती है, देसी घ्यो विच ही ये ज़्यादा वधिया लगती है जी। तो यह पैन दे विच हैगा की कहंदे हुंदे देसी घ्यो। तो हुण मैं विच पा रही हाँ जी ये सब तो पहला जीरा, हिंग और थोड़ी जिन्नी अजवाइन। अजवाइन जरूरी है। यह पाने तो बाद हुण मैं विच पा जा रही फाइनली चॉप किया हुआ लसन, क्योंकि ये लसन ते अदरक की असी बना रहे हैं रेसिपी। और लसन ते अदरक खूब सारा पाना है तुसी। लो जी इनू असी ब्राउन करना है हल्का जिहा। जो हल्का ब्राउन हो गया तो फिर असीं इहदे ऐड कर देवांगे अदरक। आहिस्ता आहिस्ता हौली हौली इनू असी कुक करांगे। देसी घ्यो की खुशबू आ रही है बड़ी मस्त जबरदस्त। आहा हा। और लसन की तो तुहानूं पता ही है कितनी वधिया आती है जो लसन का तड़का लगता हो ना किसी चीज़ में, वो जी खुशबू होंगी ना, स्पैशली जो असी कड़ी नूं ते साग नूं लाने। आहा हा। आंढ गुआंढ भी पुछण लग पैंदा अज की बनाया तुसीं। और अज मौसम थोड़ा जिहा बदल वाला आ, धुप्प नहीं निकली। फर्स्ट टाइम इदां होया कि अज धुप्प नहीं आ पूरियां सर्दियां विच, नहीं तो साडे डेली धुप्प निकलदी सी। और देखते हैं कि बरसात होंदी कि नहीं। वैसे तो न्यू ईयर ते और जनवरी ते मौसम चेंज होना शुरू हो जाता, धुंदां पैणियां शुरू हो जांदियां। और मैनू जिहड़ा धुंदां वाला या बदल वाला मौसम ना, जिहनूं झाड़ कहंदे आ, मैनूं बिल्कुल नहीं लगता, अच्छा नहीं लगता। सैड सैड जा सारा दिन दिल नहीं लगता। फिर इदां लगदा हुंदा पता नहीं की हो गया हुंदा। धुप्प निकली होवे ना बंदा खिड़िया खिड़िया रहिंदा। और जदों धुप्प नहीं निकली होवे जिद्दां बंदा मुरझाया जिहा रहिंदा ना, एक्टिविटी नहीं रहिंदा, बंदा एक्टिविटी नहीं रहिंदी कोई भी, मतलब बंदा चुस्त दुरुस्त नहीं रहिंदा। धुप्प तो एनर्जी मिलती है, स्पैशली मैनू तो। अगर धुप्प ना खिली हो तो इदा लगता पता नहीं की हो गया, मीरा ही मर गई खरे। लो जी हुण मैं ऐड करांगी ये अदरक फाइनली चॉप किया हुआ खूब सारा। ये रेसिपी दो तरीके नाल बनती है। तुसीं इहदे विच दुध भी पा सकते हो, काफ़ी लोग दुध पा के बनाते हैं, लेकिन दुध पाने का वो हो जाता कि फिर जी यदी तासीर चेंज हो जाती है। जी यदी गर्म होंगी ना तासीर, वो जी थोड़ी ठंडी हो जाती दुध पाना। इस करके दुध पा के ना ही बनाओ तो वधिया। असी तरी बनानी पतली, जिवें शोरबा बनाने ना उस तरीके ना बनाना है। तो हुण मैं पावांगी ये बुझो की पाना हुण मैं जल्दी जल्दी दसो, क्योंकि तुसीं मेरी सारे लोग रेसिपीज़ देखते हो। तो हुण दसो मैं की ऐड करांगी। मैं हर वीडियो के ना लैनी हाँ, दसो की पाना जल्दी जल्दी।
चलो ਤੁਹਾਡੇ ਕੋਲੋਂ पता नहीं गैस होना कि नहीं, मैदा नहीं, मैं पाकिस्तानी नमक पा रही हूँ जी। नमक हो पाकिस्तान का। लो जी अपने स्वाद के हिसाब नाल पा लियो, भुन लांगे पा के। ਇਹਨੂੰ ਅਸੀਂ ਬਰਾਊਨ ਕਰਨਾ ਦੋਨਾਂ ਨੂੰ, ਲਸਣ ਨੂੰ ਤੇ ਅਦਰਕ ਨੂੰ। ਲਓ ਜੀ ਆਪਣਾ ਅਦਰਕ ਤੇ ਲਸਣ ਦਾ ਜਿਹੜਾ ਕਲਰ ਚੇਂਜ ਹੋ ਗਿਆ, ਬਰਾਊਨ ਹੋ ਗਿਆ। ਹੁਣ ਮੈਂ ਥੋੜਾ ਜਿਹਾ ਪਾਣੀ ਪਾਵਾਂਗੀ, ਪਾਣੀ ਪਾ ਕੇ ਭੁੰਨਾਂਗੇ ਇਹਨੂੰ ਅੱਛੀ ਤਰ੍ਹਾਂ। ਮੰਮੀ हाँ जी ਗੁੱਡ ਮਾਰਨਿੰਗ। गुड मॉर्निंग। ਚਾਹ ਪੀ ਲਈ ਡਾਰਲਿੰਗ? पी ली चाह। ਕਿੱਦਾਂ ਦੀ ਸੀ? तो आपकी चाह कितना नहीं पी? ਮੈਨੂੰ ਇਹ ਦੱਸੋ ਤੁਹਾਡੇ ਮੱਖੀ ਦਿਵਾਲੇ ਸਵੇਰੇ ਸਵੇਰੇ ਹੋ ਗਈ? ਮੱਖੀਆਂ ਤੁਹਾਡੇ ਨਾਲ ਬਹੁਤ ਪਿਆਰ ਕਰਦੀਆਂ ਨਾ। मैंने सारे कर दे, तू नहीं कर दी? ਮੈਂ ਤਾਂ ਕਰਦੀ, ਮੇਰੀ ਕਿਹੜਾ ਤੁਸੀਂ ਪਿਆਰ ਦੀ ਇੱਜ਼ਤ ਕਰਦੇ ਆ, ਕਦਰ ਪਾਉਂਦੇ ਆ। ਨਹਾਉਣਾ ਨਹੀਂ ਤੁਸੀਂ? मैं नहीं अज नहाना। ਕਿਉਂ? रोज रोज नहाना, रोज रोज नहाऊंगा ਕਿਉਂ? ना, एक दिन छड़ के मैं नहाना। ਕਿਉਂ ਇੱਕ ਦਿਨ ਛੱਡ ਕੇ ਨਹਾਉਣਾ? ਵਜ੍ਹਾ? मैनू ठंड लगती, ना मेरे तो कपड़े नहीं लेंदे, ना मेरे तो पैंदे। ਮੰਮੀ ਕਹਿੰਦੇ ਨਾ ਮੇਰੇ ਤੋਂ ਕੱਪੜੇ ਲੈਂਦੇ, ਨਾ ਮੇਰੇ ਤੋਂ ਪੈਂਦੇ ਆ। आहो तो ਫਿਰ ਤੁਸੀਂ ਇਦਾਂ ਕਰੋ, ਤੁਹਾਡੇ ਲਈ ਕੱਪੜੇ ਸਪੈਸ਼ਲ ਸਮਾ ਲੈਂਦੇ ਆ। ਕੇਲੇ ਦੇ ਪੱਤਿਆਂ ਦੇ ਪੱਤਿਆਂ ਦੇ ਕੱਪੜੇ ਇਹਦੇ ਟੰਗ ਲਿਆ ਕਰੋ, ਜਿੱਦਾਂ ਉਹ ਕਰਦੇ ਨੇ ਜਿੰਗਾ ਲਾ ਲਾਹੂ, ਜਿੰਗਾ ਲਾ ਲਾਹੂ। ਜੰਗਲੀ ਨਹੀਂ ਹੁੰਦੇ ਜਿਹੜੇ? ठंड नहीं हो। ਠੰਡ ਤਾਂ ਹੈਗੀ ਆ। ਮੰਮੀ ਤੁਸੀਂ ਖਾਣਾ ਕੀ ਹੈ ਦੱਸੋ? ਬ੍ਰੇਕਫਾਸਟ ਵਿੱਚ ਤੁਹਾਡੇ ਲਈ ਕੀ ਬਣਾਵਾਂ? इदा कर ਕਿੱਦਾਂ ਕਰਾਂ ਦੱਸੋ ਮੰਮੀ, ਕੀ ਬਣਾਵਾਂ? रात दे ते मैं दस भी किन्ने अनार ते फुल झड़ियां चढ़ाइयां, ਕਿਹੜੀਆਂ ਅਨਾਰ ਫੁੱਲ ਝੜੀਆਂ? उल्टियां दी कट्टियां सारी रात करदी रही। ਅੱਛਾ, आहो ਫਿਰ ਉਹ ਅਨਾਰ ਫੁੱਲ ਝੜੀਆਂ ਹੋ ਗਈਆਂ। तो होर की है? ਅੱਛਾ ਤੇ ਫਿਰ ਦੱਸੋ ਕੀ ਖਾਣਾ ਤੁਸੀਂ? खाना मैं की है, तू अपने लिए बना हो सुंड ਸੁੰਡ? सुंड बना। आहो ਸੁੰਡ ਨਹੀਂ, तरी सुंड दी बना ना, ਅਦਰਕ ਤੇ ਲਸਣ ਦੀ ਤਰੀ। सुंड विच पा लो यार, ਸੁੰਡ ਵੀ ਪਾ ਲਾਂਗੇ, ਸੁੰਡ ਵੀ ਹੈਗੀ मर्जी पा लो, गर्म चीज बनाना तू। ਆ। ਤੁਸੀਂ ਖਾ ਲਓਗੇ? सारे सारे टब्बर खाऊगा हो। ਉਹਦਾ ਫਾਇਦਾ ਕੀ ਹੁੰਦਾ ਵੈਸੇ? फायदा जेडी बाय रेशा हुई है, जिदा तू कर नहीं नाड़ा है। आहो ठंड तैਨੂੰ पता नहीं, ठंड का मौसम है, गर्म चीज बना। ਦੋਨੋਂ ਪਾਸੇ ਆਵਾਜ਼ਾਂ ਨਿਕਲਦੀਆਂ, ਉੱਪਰੋਂ ਵੀ ਤੇ ਥੱਲੇ ਵੀ ਨਾ। आहो निकलदियां ही फिर ਹਾਂ ਮੰਮੀ, ਜਦੋਂ ਲੂਜ਼ ਮੋਸ਼ਨ ਲੱਗੇ ਹੋਣ ਇਦਾਂ ਦੀ ਰੰਗ ਬਰੰਗੀਆਂ ਆਵਾਜ਼ਾਂ ਕਾਹਦੇ ਨਿਕਲਦੀਆਂ? निकलियां अंदर बाय अंदर हुई, ਹਨਾ ਪੇਟ ਗੁੜ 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 ਕਰੀ ਜਾਂਦਾ। भरिया है अंदर बाय हुई है। ਸੱਚੀ ਮੇਰਾ ਦਿਲ ਨਾ ਕੱਚਾ ਕੱਚਾ ਹੁੰਦਾ ਨਾ, ਪੱਟ ਹੁੰਦਾ ਪਿਆ। ਆਹ ਕਦੀ ਕਿ ਇਧਰ ਮੱਕਰ ਭਮ ਚਾਰ ਕਦਾਣੇ ਸੌਲੀਏ ਸੱਟ। ਕਿਸ਼ਮਿਸ਼ ਆਹੋ ਕਿਸ਼ਮਿਸ਼ ਤੇ ਸੋਹਣੀ ਬੜੀ ਕਰੀ ਬਣਾ ਤੇ ਸਾਰੇ ਜਣੇ ਨਹੀਂ, ਮੈਂ ਤਾਂ ਸੋਚਿਆ ਇਹ ਖੋਪਾ ਪਾ ਲੈਂਦੇ ਨਾਰੀਅਲ, ਹਾਂ ਰਹਿਣ ਦਿੰਨੇ ਫਿਰ ਨਾ ਹੋਵੇ। ਫਿਲਹਾਲ ਅਦਰਕ ਲਸਣ ਦੀ ਤਰੀ ਬਣਾ ਲੈਂਦੇ ਨਾ। ਤੁਸੀਂ ਖਾ ਲਓਗੇ ਨਾ? ਮੇਰੇ ਤੋਂ ਤਾਂ ਖਾ ਹੀ ਨਹੀਂ, ਹੁਣ ਹੋਰ ਤਾਂ ਖਾਣਗੇ, ਮੈਂ ਨਾ ਖਾਊਂਗੀ ਤਾਂ ਲੈ ਇਦਾਂ ਕਦੀ ਹੋ ਸਕਦਾ ਕਿ ਮੈਂ ਉਹ ਚੀਜ਼ ਬਣਾਵਾਂ ਜਿਹੜੀ ਮੇਰੀ ਮਾਂ ਨਾ ਖਾਵੇ? ਫਿਰ ਮੇਰੇ ਪੇਟ ਦੇ ਵਿੱਚ ਲੱਗਣਾ ਨਾ, ਇਹ ਤਾਂ ਬਿਮਾਰੀ ਹੈ ਮੈਨੂੰ। ਨਹੀਂ ਤਾਂ ਮੈਂ ਤਾਂ ਸਭ ਕੁਝ ਖਾ ਲਿਆ ਕਰ, ਜਿੰਨਾ ਕੁਝ ਤੁਸੀਂ ਬਣਾਉਂਗੇ ਮੇਰੇ ਤੋਂ ਕਿਤੇ ਖਾ ਹੁੰਦਾ। ਉਹ ਪਾਕਿਸਤਾਨ ਕਦੋਂ ਜਾਣਾ ਦੱਸੋ? ਅੱਜ ਉਹ ਰਵੀ ਹੁਣ ਦੇ ਮੰਮੀ ਡੈਡੀ ਗਏ ਆ, ਉਹਦੀ ਭਾਬੀ ਵੀ ਗਈ ਆ, ਤੇ ਸਮਾਨ ਲਿਜਾ ਸਕਦੇ ਕਹਿੰਦੇ ਸੀ। ਅੱਛਾ ਤੇ ਸਾਡਾ ਜੀ ਪ੍ਰੋਗਰਾਮ ਥੋੜਾ ਡਿਊ ਹੋ ਗਿਆ, ਡਿਲੇ ਹੋ ਗਿਆ। ਮਤਲਬ ਅਸੀਂ ਆਉਣਾ ਸੀ ਹੁਣ ਇਸ ਮੰਥ, ਲੇਕਿਨ ਮੰਮੀ ਕਹਿੰਦੇ ਸੀ ਕਿ ਥੋੜੇ ਜਿਹੇ ਦਿਨ ਸਾਫ਼ ਹੋ ਜਾਣ, ਪੱਧਰੇ ਹੋ ਜਾਣ, ਨਾਲੇ ਦਿਨ ਥੋੜੇ ਲੰਬੇ ਹੋ ਜਾਣ, ਕਿਉਂਕਿ ਦਿਨ ਬੜੇ ਛੋਟੇ ਆ ਨਾ। ਫਿਰ ਨਾ ਕਿਸੇ ਨੂੰ ਮਿਲ ਹੋਣਾ, ਨਾ ਗਿਲ ਹੋਣਾ, ਨਾ ਕੋਈ ਗੱਲ, ਨਾ ਕੋਈ ਬਾਤ। ਇਸ ਕਰਕੇ ਮੈਨੂੰ ਲੱਗਦਾ ਕਿ ਅਸੀਂ ਹੁਣ ਫਰਵਰੀ ਜਾਂ ਮਾਰਚ ਦੇ ਵਿੱਚ ਹੀ ਆਵਾਂਗੇ। ਇੱਕ ਤਾਂ ਕਰੋਨਾ ਹੋ ਗਿਆ ਸ਼ੁਰੂ, ਓਮਿਕਰੋਨ, ਤੇ ਇਸ ਕਰਕੇ ਸਾਰੇ ਆਪਣੇ ਆਪਣੇ ਘਰਾਂ ਵਿੱਚ ਜੀ ਸੁਰੱਖਿਅਤ ਤੇ ਸੇਫ ਰਹੋ, ਘਰੋਂ ਬਾਹਰ ਘੱਟ ਨਿਕਲੋ। ਮੰਮੀ ਸਮਝਾਓ ਇਹਨਾਂ ਨੂੰ, ਕੋਈ ਸਮਝਦੇ ਨਹੀਂ, ਇਹ ਬਾਹਰ ਘੁੰਮਦੇ ਰਹਿੰਦੇ ਸਾਰੇ। ਨਹੀਂ ਬਾਹਰ ਨਹੀਂ ਘੁੰਮਣਾ, ਨਾ ਮਾਸਕ ਲੈਣੇ ਸ਼ੁਰੂ ਕਰ ਲਓ, ਮਾਸਕ ਲਾਉਣੇ ਸ਼ੁਰੂ ਕਰ ਲਓ। ਆਹੋ ਮੰਮੀ ਸਾਡੀ ਦਾ ਗੁੱਸਾ ਬੜਾ ਜ਼ਬਰਦਸਤ। ਮੰਮੀ ਇੱਕ ਵਾਰ ਅੱਖਾਂ ਵੱਢ ਕੇ ਦਿਖਾਓ ਦਿੰਦੇ ਉਹਨਾਂ ਨੇ। ਕਿਤਾ ਅੱਖਾਂ ਪਟਾਖਾਂ ਹੈਗੀਆਂ ਮੇਰੀਆਂ, ਇਦਾਂ ਕੱਢਣੀਆਂ ਤਾਂ ਕਢਾਉਣੀਆਂ ਕੀ ਆ। ਇਹਨਾਂ ਨੂੰ ਸਮਝਾਓ ਨਾ, ਇਹ ਬਾਹਰ ਤੁਰੇ ਫਿਰਦੇ ਸਾਰੇ। ਜਿੰਨਾ ਕਰੋਨਾ ਕਹਿੰਦੇ ਉਹ ਕਰੋਨਾ ਪੇ ਆ ਗਿਆ, ਮਾਸਕ ਲਾਓ, ਆਪਣੇ ਆਪਣੇ ਘਰਾਂ ਦੇ ਵਿੱਚ ਜਿਹੜਾ ਜ਼ਰੂਰੀ ਕੰਮ ਕਰਨਾ ਉਹ ਕਰੋ। ਅੱਛਾ ਤਦੇ ਹੀ ਕਰੋ, ਬਾਅਦ ਚੋਂ ਜਦੋਂ ਜਾਣਾ। ਪਰ ਮੰਮੀ ਇਹ ਤੁਹਾਨੂੰ ਪਤਾ ਕਿੰਨਾ ਰੋਜ਼ੀ ਰੋਟੀ ਤੇ ਕਿੰਨਾ ਅਸਰ ਪੈ ਰਿਹਾ ਜਦੋਂ ਬੰਦ ਹੋ ਜਾਂਦਾ ਸਾਰਾ ਕੁਝ, ਹਨਾ। ਕੋਈ ਰੋਟੀ ਤਾਂ ਕਮਾਉਣੀ ਆ, ਖਾਣੀ ਆ, ਪਰਿਵਾਰਾਂ ਨੂੰ ਕੀ ਕਰੋ ਜਿਹੜੇ ਕੰਮ ਪਹਿਲਾਂ ਕਿੰਨੀ ਕਰਕੇ ਮਹਿੰਗਾਈ ਹੋ ਗਈ ਆ। ਵੈਸੇ ਪਾਕਿਸਤਾਨ ਤੇ ਹਿੰਦੁਸਤਾਨ ਵਿੱਚ ਬਹੁਤ ਫਰਕ ਆ, ਮਹਿੰਗਾਈ ਉੱਥੇ ਸਾਡੇ ਨਾਲੋਂ ਡਬਲ ਹੈ। ਤੇ ਤੁਹਾਨੂੰ ਪਤਾ ਹੀ ਆ, ਫਿਰ ਔਖਾ ਹੋ ਜਾਂਦਾ। ਇੱਕ ਜਿਹੜਾ ਦਿਹਾੜੀਦਾਰ ਬੰਦਾ ਉਹਦੇ ਵਾਸਤੇ ਕਿੰਨਾ ਔਖਾ ਨਾ ਮੰਮੀ। ਸਾਰਿਆਂ ਲਈ ਔਖਾ ਤਾਂ ਭਾਵੇਂ ਕੋਈ ਬਿਜ਼ਨਸਮੈਨ ਆ, ਸਾਰਿਆਂ ਲਈ ਹੁੰਦਾ ਔਖਾ ਹੋਇਆ। ਬਿਜ਼ਨਸ ਵੀ ਤਾਂ ਬੰਦ ਹੀ ਹੋ ਜਾਂਦੇ ਆ। ਪਤਾ ਨਹੀਂ ਕਿੱਦਾਂ ਦਾ ਚੜੇ ਆ। ਪਿਛਲਾ ਸਾਲ ਵੀ ਇੱਦਾਂ ਹੀ ਚੱਲ ਗਿਆ, ਤੇ ਹੁਣ ਦੇਖੋ ਕਹਿ ਤਾਂ ਰਹੇ, ਕਹਿੰਦੇ 2024 ਤੱਕ ਇਹ ਜਿਹੜੇ ਚਾਂਸਿਸ ਆ ਜਿਹੜਾ ਓਮਿਕਰੋਨ ਜਾਂ ਕਰੋਨਾ ਦਾ ਰਹਿਣ ਦਾ।
ਹੁਣ ਤਾਂ ਕਹਿੰਦੇ 15 ਸਾਲ ਤੋਂ ਲੈ ਕੇ 18 ਸਾਲ ਦੇ ਇੱਕ ਬੱਚਿਆਂ ਨੇ ਵੀ ਲੱਗਣੇ ਸ਼ੁਰੂ ਹੋ ਗਏ। ਇੰਜੈਕਸ਼ਨ ਹਾਂ ਪਹਿਲਾਂ ਪ੍ਰੈਗਨੈਂਟ ਲੇਡੀਜ਼ ਦੇ ਨਹੀਂ ਲਾਉਂਦੇ ਸੀ ਇੰਜੈਕਸ਼ਨ, ਤੇ ਹੁਣ ਉਹਨਾਂ ਦੇ ਵੀ ਲਗਾਉਣੇ ਸ਼ੁਰੂ ਕਰ ਦਿੱਤੇ ਹੈ ਨਾ ਮੰਮੀ। ਫਿਰ ਪਾਕਿਸਤਾਨ ਜਾਣਾ? ਦੇਖਦੇ ਦਿਨ ਬਹੁਤ ਗੰਦੇ ਹੈ ਤਾਈ। ਦਿਨ ਗੰਦੇ, ਅੱਜ ਧੁੱਪ ਨਹੀਂ ਨਿਕਲੀ। ਅੱਜ ਵੈਸੇ ਤੁਸੀਂ ਇਹ ਸਪੈਸ਼ਲ ਦਿਨ ਬਹੁਤ ਛੋਟੇ ਜੇ। ਮੰਮੀ ਜੀ ਤੁਸੀਂ ਸਪੈਸ਼ਲ ਕਿਹਨੂੰ ਮਿਲਣਾ? ਕਿਹਨਾਂ ਕਿਤੇ ਨਾ ਯਾਦ ਆਵੇ ਤੁਹਾਨੂੰ ਆਊਗਾ ਯਾਦ? ਮੈਨੂੰ ਜਾ ਨਾ ਮੈਨੂੰ ਜਾ ਵੈਸੇ ਤੁਹਾਨੂੰ ਸਾਰੇ ਤਾਂ ਇੰਨਾ ਪਿਆਰ ਕਰਦੇ, ਤੁਸੀਂ ਮੇਰੇ ਵੱਲ ਕਰਦੇ ਮੈਨੂੰ ਸਾਰੇ ਪਿਆਰ ਕਰਦੇ ਤਾਂ ਮੈਂ ਕਿਹੜਾ ਨਹੀਂ ਕਰਦੀ, ਮੈਂ ਵੀ ਕਰਦੀ ਕਹਿ ਦੋ ਫਿਰ ਆਈ ਲਵ ਯੂ ਆਈ ਲਵ ਯੂ ਸਾਰਿਆਂ ਨੂੰ, ਟਰੱਕ ਭਰ ਕੇ ਦਿਓ, ਆਈ ਲਵ ਯੂ ਸਾਰਿਆਂ ਨੂੰ। ਟਰੱਕ ਟਰਾਲਾ ਭਰ ਕੇ ਸ਼ਿਪ ਭਰ ਕੇ। ਇਹ ਕਿੱਥੇ ਸਾਡੇ ਕੋਲ ਟਰਾਲਾ ਕਿਹੜਾ ਹੈਗਾ? ਟਰਾਲੇ ਤਾਂ ਫਿਰ ਵੀ ਇੱਥੇ ਹੈ। ਨਾ ਟਰੱਕ ਹੈਗਾ ਨਾ ਟਰਾਲਾ ਹੈਗਾ, ਕਹਿੰਦੇ ਸ਼ਿਪ ਤਾਂ ਹੈ ਹੀ ਨਹੀਂ। ਟਰੱਕ ਟਰਾਲੇ ਤਾਂ ਫਿਰ ਵੀ ਇੱਥੇ ਹੈਗੇ ਫਿਰਦੇ ਹੀ ਯਾਰ। ਅਸੀਂ ਲੋਕਾਂ ਦੇ ਥੋੜ੍ਹਾ ਭਰ ਭਰ ਕੇ ਦੇਣੇ, ਅਸੀਂ ਤਾਂ ਆਪਣਾ ਟਰੱਕ ਟਰਾਲਾ ਭਰ ਕੇ ਦੇਵਾਂਗੇ। ਜਹਾਜ਼ ਸਾਨੂੰ ਕਹਿੰਦੇ ਨਾ, ਜਹਾਜ਼ 'ਚ ਤਾਂ ਤੁਸੀਂ ਬਾਹਰ ਜੋ ਜਾਣਾ ਕੈਨੇਡਾ, ਉੱਤੋਂ ਦੀ ਸਾਰਿਆਂ ਨੂੰ ਬੋਲੀ ਜਾਓ ਆਈ ਲਵ ਯੂ ਹਨਾ। ਮੈਂ ਕਿੱਥੇ ਜਾਣਾ। ਵੈਸੇ ਮੰਮੀ ਤੁਸੀਂ ਦੱਸ ਦਿਓ ਸਾਰਿਆਂ ਨੂੰ ਕਿੱਥੇ ਕਿੱਥੇ ਘੁੰਮ ਗਏ, ਕਿਹੜੀ ਕਿਹੜੀ ਕੰਟਰੀ ਘੁੰਮੇ ਆ? ਮੈਂ ਕਿਤੇ ਨਹੀਂ ਘੁੰਮੀ। ਦੱਸ ਤਾਂ ਦਿਓ ਕਿੱਥੇ ਕਿੱਥੇ ਘੁੰਮੇ ਆ। ਮੈਂ ਘੁੰਮੀ ਆ ਡੈਨਮਾਰਕ, ਜਰਮਨ ਗਏ ਜਰਮਨ ਸੀ ਮੇਰੇ ਕੋਲ, ਹੋਰ ਇੰਗਲੈਂਡ 'ਚ। ਹਾਂ ਇੰਗਲੈਂਡ ਮੈਂ ਗਈ। ਹੋਰ ਕਿੱਥੇ ਗਏ? ਹੋਰ ਨਹੀਂ ਕਿਤੇ ਗਏ? ਜਰਮਨ, ਡੈਨਮਾਰਕ, ਇੰਗਲੈਂਡ, ਹੋਰ ਕਿੱਥੇ ਗਏ? ਗਏ ਨਹੀਂ ਕਿਤੇ ਵੀ? 3 ਜਗ੍ਹਾ ਜਾਏ ਮੰਮੀ, ਔਰ ਮੰਮੀ ਦਾ ਪਾਸਪੋਰਟ ਸਾਰਾ ਭਰਿਆ ਪਿਆ, ਸਟੈਂਪਾਂ ਲੱਗ ਲੱਗ ਕੇ, ਦੂਜਾ ਪਾਸਪੋਰਟ ਵੀ ਅੱਧਾ ਕੁ ਭਰ ਗਿਆ ਹੋਇਆ। ਤੇ ਹੁਣ ਮੰਮੀ ਕਹਿੰਦੇ ਮੇਰਾ ਫਿਰ ਦਿਲ ਕਰਦਾ ਜਾਣ ਨੂੰ, ਹੈਨਾ? ਕਰਦਾ ਨਾ ਪਾਪਾ? ਉਸ ਤੋਂ ਪਹਿਲਾਂ ਅਸੀਂ ਪਾਕਿਸਤਾਨ ਜਾਣਾ ਪਹਿਲਾਂ। ਪਰ ਹੁਣ ਸਿਹਤ ਨਹੀਂ ਜਾ ਸਕਦੀ। ਚਲੋ ਜੀ, ਮੰਮੀ ਲਈ ਤਾਂ ਮੈਂ ਆਪਣੇ ਲਈ, ਮੰਮੀ ਨੇ ਤਾਂ ਸ਼ਾਇਦ ਖਾਣੀ ਨਹੀਂ, ਤਾਂ ਟੇਸਟ ਤਾਂ ਜ਼ਰੂਰ ਕਰਾਵਾਂਗੇ ਮੰਮੀ ਨੂੰ, ਤੇ ਬਣਾ ਲਈਏ ਫਿਰ। ਬਣਾਓ ਚਲੋ। ਚਲੋ ਠੀਕ ਹੈ ਮੰਮੀ, ਓਕੇ ਬਣਾਉਂਦੇ ਆ ਫਿਰ ਜੀ। ਮੈਂ ਸੇਲੀ ਘੱਟ ਤੈਨੂੰ ਠੰਡ ਲੱਗੀ। ਅੱਛਾ ਸਿਰ ਤੇ ਕੱਪੜਾ ਨਹੀਂ ਲੈਂਦੀ। ਲਓ ਜੀ, ਆਪਣਾ ਤੜਕਾ ਬਿਲਕੁਲ ਹੋ ਗਿਆ ਰੈਡੀ, ਨਮਕ ਪਾਤਾ ਸੀ ਵਿੱਚ, ਤੇ ਹੁਣ ਅਸੀਂ ਅਗਲਾ ਜੋ ਪਾਣਾ ਇਨਗਰੀਡੀਐਂਟ ਉਹ ਪਾਣਾ ਆ ਸੀ ਹਲਦੀ, ਤੇਰਾ ਪਿਆ ਜਲਦੀ, ਦੇਗੀ ਮਿਰਚ ਪਾਣੀ ਹੈ ਜੀ ਢੇਰ ਸਾਰੀ ਨਹੀਂ, ਮਤਲਬ ਟੇਸਟ ਦੇ ਹਿਸਾਬ ਨਾਲ। ਤੇ ਹੁਣ ਪਾਵਾਂਗੇ ਇਹਦੇ ਵਿੱਚ ਚਿੱਲੀ, ਯਾਨੀ ਸੌਰੀ ਪਾਣੀ। ਮੈਂ ਹੋ ਗਈ ਪਾਗਲ, ਹਿੱਲ ਗਈ ਮੀਰਾ, ਹਿੱਲ ਗਈ। ਮਿਕਸ ਕਰੀ ਜਾਣਾ, ਮਿਕਸ ਕਰੀ ਜਾਣਾ, ਮਿਕਸ ਕਰੀ ਜਾਣਾ, ਕਰੋ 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 ਕਰੋ। ਲਓ ਜੀ, ਤੇਲ ਬਾਹਰ ਆ ਗਿਆ, ਫਿਰ ਪਾਣੀ ਪਾ ਕੇ ਮਿਕਸ ਕਰੋ ਮਿਕਸ ਕਰੋ ਮਿਕਸ ਕਰੋ ਮਿਕਸ ਕਰੋ ਮਿਕਸ ਕਰੋ। ਤੇ ਹੁਣ ਪਾਵਾਂਗੇ ਅਸੀਂ ਇਹਦੇ ਵਿੱਚ ਟਮਾਟਰ। ਕਿਸ਼ਮਿਸ਼ ਨਹੀਂ ਮੈਂ ਪਾ ਰਹੀ, ਜਿੱਦਾਂ ਮੰਮੀ ਕਹਿੰਦੇ ਸੀ ਨਾ ਕਿਸ਼ਮਿਸ਼ ਪਾ ਲਿਓ, ਨਹੀਂ ਕਿਸ਼ਮਿਸ਼ ਪਾ ਰਹੀ ਨਾ, ਮੈਂ ਨਾਰੀਅਲ ਪਾ ਰਹੀ ਹਾਂ। ਤੁਸੀਂ ਚਾਹੋ ਤਾਂ ਵਿੱਚ ਨਾਰੀਅਲ ਜਿਹੜਾ ਹੁੰਦਾ ਫਰੈਸ਼ ਨਾਰੀਅਲ ਆ, ਜਿਹਦੇ ਵਿੱਚ ਪਾਣੀ ਹੁੰਦਾ ਆ, ਗ੍ਰੀਨ ਵਾਲਾ ਨਹੀਂ, ਜਿਹੜਾ ਦੂਜਾ ਹੁੰਦਾ ਪਾਣੀ ਵਾਲਾ, ਉਹ ਪਾ ਸਕਦੇ ਹੋ, ਜਾਂ ਤੁਸੀਂ ਠੂਠੀ ਪਾ ਸਕਦੇ ਹੋ, ਖੋਪਾ ਪਾ ਸਕਦੇ ਹੋ, ਤੁਹਾਡੀ ਆਪਣੀ ਮਰਜ਼ੀ ਆ। ਵੈਸੇ ਮੈਂ ਰੈਸਿਪੀ ਪਾਈ ਹੋਈ ਆ ਪਹਿਲਾਂ, ਨਾਰੀਅਲ ਵਾਲੀ, ਖੋਪੇ ਵਾਲੀ। ਮਟਾਟਰ ਪਾ ਦਿੰਦੇ ਆ ਜੀ, ਮਟਾਟਰ ਪਾ ਕੇ ਤਾਂ ਅਸੀਂ ਗੇੜਾ ਦੇ ਦੇਣਾ, ਫਿਰ ਇਹਨੂੰ ਦੇ ਦੇ ਗੇੜਾ, ਤੇਰਾ ਬਹਿ ਜਾਏ ਬੇੜਾ, ਇੱਦਾਂ ਕਰਕੇ। ਲਓ ਜੀ, ਗੇੜਾ ਦੇਤਾ। ਮੰਮੀ ਨੇ ਮੇਰੀ ਬੇਇੱਜ਼ਤੀ ਕਰਕੇ ਰੱਖ ਦਿੱਤੀ ਅੱਗੇ, ਅਨਾਰ ਦੇ ਫੁੱਲ ਝੜੀਆਂ ਗਏ। ਲਓ ਜੀ, ਟਮਾਟਰ ਨੂੰ ਵੀ ਅਸੀਂ ਤਦ ਤੱਕ ਕੁੱਕ ਕਰਨਾ ਜਦੋਂ ਤੱਕ ਸਾਰਾ ਦੇਸੀ ਘਿਓ ਬਾਹਰ ਨਹੀਂ ਆ ਜਾਂਦਾ। ਤੇ ਦੇਸੀ ਘਿਓ ਨੂੰ ਬਾਹਰ ਕੱਢਣ ਵਾਸਤੇ ਸਾਨੂੰ ਕੀ ਕਰਨਾ ਪੈਣਾ? ਇਹਨੂੰ ਜ਼ਿਆਦਾ ਦੇਰ ਤੱਕ ਭੁੰਨਣਾ ਪੈਣਾ, ਕਿਉਂਕਿ ਹਮੇਸ਼ਾ ਮੈਂ ਤੁਹਾਨੂੰ ਦੱਸ ਦਿੰਦੀ ਕਿ ਤੜਕਾ ਅਗਰ ਆਪਣਾ ਅੱਛਾ ਭੁੰਨਿਆ ਹੋਏਗਾ ਤੇ ਆਪਣੀ ਰੈਸਪੀ ਜਾਂ ਆਪਣੀ ਸਬਜ਼ੀ ਕਦੇ ਹੀ ਵਧੀਆ ਬਣੂਗੀ। ਕਿਉਂ ਦਿਸ਼ਾ ਜੀ? ਹਾਂਜੀ ਦਿਸ਼ਾ ਜੀ ਕਹਿੰਦੇ, ਸਾਡੇ ਦਿਸ਼ਾ ਜੀ ਨਾ ਪਿੱਛੇ ਕੈਮਰੇ ਤੇ ਫੜ ਕੇ ਬੈਠ ਕੇ ਨਾ ਹੱਸਦੇ ਰਹਿੰਦੇ ਆ। ਸਾਰਾ ਘਿਓ ਆ ਗਿਆ ਜੀ ਬਾਹਰ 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 ਬਾਹਰ। ਤੇ ਹੁਣ ਕੀ ਕਰਨਾ ਹੈ ਅਸੀਂ? ਤੁਹਾਨੂੰ ਪਤਾ ਹੀ ਹੈ, ਹੁਣ ਅਸੀਂ ਵਿੱਚ ਪਾ ਦੇਣਾ ਹੈ ਪਾਣੀ। ਪਾਣੀ ਦੀ ਜਗ੍ਹਾ ਤੁਸੀਂ ਦੁੱਧ ਪਾ ਸਕਦੇ ਹੋ, ਪਰ ਦੁੱਧ ਤਾਂ ਨਹੀਂ ਪਾਣਾ, ਕਿਉਂਕਿ ਇਹਦੀ ਅਸੀਂ ਬਣਾਈ ਆ ਸਿਰਫ ਇਹਨੂੰ ਆਪਣੇ ਆਪ ਨੂੰ ਰੇਸ਼ਾ ਨਾਲ ਸਰਦੀ ਤੋਂ ਬਚਣ ਵਾਸਤੇ ਇਹ ਬਣਾ ਰਹੇ ਰੈਸਿਪੀ ਦਾ। ਅਗਰ ਅਸੀਂ ਦੁੱਧ ਪਾਇਆ, ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਇਹਦੀ ਜਿਹੜੀ ਤਾਸੀਰ ਉਹ ਚੇਂਜ ਹੋ ਜਾਏਗੀ, ਤੇ ਇਸ ਕਰਕੇ ਅਸੀਂ ਇਹਦੀ ਤਾਸੀਰ ਨਹੀਂ ਚੇਂਜ ਕਰਦੀ, ਕਿਉਂਕਿ ਸਾਨੂੰ ਤਾਂ ਚਾਹੀਦੀ ਹੈ ਗਰਮਾਹਟ, ਤੇ ਉਹਦੇ ਵਾਸਤੇ ਅਸੀਂ ਪਾਵਾਂਗੇ ਪਾਣੀ। ਇਹਨੂੰ ਅਸੀਂ ਇੱਕ ਜਸਟ ਸੂਪ ਦੀ ਤਰ੍ਹਾਂ ਬਣਾਉਣਾ ਆ, ਠੀਕ ਹੈ? ਗ੍ਰੇਵੀ ਨਹੀਂ ਬਣਾਉਣੀ, ਸੂਪ ਵਾਂਗ ਬਣਾਉਣਾ ਆ।
ਤੇ ਹੁਣ ਅਸੀਂ ਇਹਨੂੰ ਕਰ ਦੇਵਾਂਗੇ ਕਵਰ। ਕਵਰ ਕਰਨ ਵਾਸਤੇ ਮੈਨੂੰ ਜਾਣਾ ਪੈਣਾ ਦੂਜੇ ਪਾਸੇ, ਮਤਲਬ ਕਬੜ ਖੋਲਣੀ ਪੈਣੀ ਆ, ਉਹਦੇ ਵਿੱਚ ਤਾਂ ਢੱਕਣ ਰਹਿ ਗਿਆ ਮੇਰੇ ਕੋਲੋਂ। 2 ਮਿੰਟ ਵੇਟ ਕਰੋ, ਮੈਂ ਢੱਕਣ ਲੈ ਕੇ ਆਈ। ਲਓ ਜੀ, ਕਰ ਦਿੱਤਾ ਇਹਨੂੰ ਕਵਰ। ਤੇ ਹੁਣ ਇਹਨੂੰ ਅਸੀਂ ਘੱਟ ਤੋਂ ਘੱਟ ਵੀ 15 ਤੋਂ 20 ਮਿੰਟ ਬੋਇਲ ਕਰਨਾ ਹੈ। ਜਦੋਂ ਬੋਇਲ ਆਉਣਾ ਸ਼ੁਰੂ ਹੋ ਗਿਆ ਨਾ, ਅਸੀਂ ਇਹਨੂੰ ਮੀਡੀਅਮ ਫਲੇਮ ਤੇ ਕਰ ਦੇਣਾ ਹੈ, ਠੀਕ ਹੈ। ਤੇ ਚਲੋ ਜੀ, ਮਿਲਦੇ ਹਾਂ ਫਿਰ ਜਦੋਂ ਆਪਣੀ ਇਹ ਸ਼ੋਰਬਾ ਜਾਂ ਅਦਰਕ ਲਸਣ ਦੀ ਜਿਹੜੀ ਰੈਸਿਪੀ ਆ, ਤਰੀ ਆ, ਤਿਆਰ ਹੋ ਜਾਂਦੀ। ਤਦ ਤੱਕ ਮੈਂ ਪਿੱਛੇ ਜਾ ਰਹੀ ਹਾਂ ਫਰੈਸ਼ ਧਨੀਆ ਤੋੜਨ ਵਾਸਤੇ। ਤਦ ਤੱਕ ਤੁਸੀਂ ਚਾਹ ਪੀ ਲਓ ਜੀ। ਲਓ ਜੀ, ਆਪਣੀ ਜਿਹੜੀ ਸਬਜ਼ੀ ਹੈ ਹੋਣ ਲੱਗੀ ਹੈ ਜੀ ਬੋਇਲ, ਭਾਫਾਂ ਨਿਕਲਣ ਲੱਗ ਗਈਆਂ। ਤੇ ਢੱਕਣ ਚੱਕਾਂਗੇ ਹੁਣ। ਦੇਖੋ ਖੁਸ਼ਬੂ ਵੀ ਬੜੀ ਸ਼ਾਨਦਾਰ ਆ ਰਹੀ ਹੈ। ਮੈਂ ਫਲੇਮ ਨੂੰ ਕਰ ਦਾਂਗੀ ਸਲੋ। ਤੇ ਹੁਣ 15 ਮਿੰਟ ਇਹਨੂੰ ਇਸੇ ਤਰ੍ਹਾਂ ਸਲੋ ਫਲੇਮ ਤੇ ਅਸੀਂ ਪਕਾਉਣਾ। ਫਿਰ ਤੋਂ ਢੱਕਣ ਲਗਾ ਰਹੀ ਮੈਂ। ਲਓ ਜੀ, 15 ਮਿੰਟ ਹੋ ਗਏ ਕੁੱਕ ਹੁੰਦੇ ਤੇ ਹੁਣ ਅਸੀਂ ਢੱਕਣ ਚੱਕ ਕੇ ਦੇਖਾਂਗੇ। ਤੇ ਗੈਸ ਦਾ ਫਲੇਮ ਕਰ ਦੇਵਾਂਗੇ ਬੰਦ। ਭਾਫਾਂ ਨਿਕਲ ਰਹੀਆਂ। ਦੇਖੋ ਕਿੰਨਾ ਅੱਛਾ ਕਲਰ ਆਇਆ, ਨਾਈਸ ਕਲਰ ਆਇਆ। ਤੇ ਹੁਣ ਅਸੀਂ ਕੀ ਕਰਨਾ ਹੈ, ਧਨੀਆ ਪਾਉਣਾ ਖੂਬ ਸਾਰਾ, ਜਿਹੜਾ ਕਿ ਮੈਨੂੰ ਬਹੁਤ ਪਸੰਦ ਹੈ। ਹੁਣ ਜਾਵਾਂਗੇ ਅਸੀਂ ਮੰਮੀ ਜੀ ਵਾਸਤੇ ਲੈ ਕੇ, ਜਿਹਨੂੰ ਵੀ ਨਾ ਜ਼ੁਕਾਮ ਹੋਇਆ, ਖਾਂਸੀ ਹੋਈ, ਪੇਟ ਖਰਾਬ ਹੈ, ਬਾਏਬਾਦੀ ਹੋਈ ਆ, ਜਾਂ ਕਮਰ ਦਰਦ ਕਰ ਰਿਹਾ ਆ, ਤੇ ਫਟਾਫਟ ਆ ਜਾਓ ਖਾਣ ਵਾਸਤੇ। ਤੁਸੀਂ ਵੀ ਅਦਰਕ ਤੇ ਲਸਣ ਦੀ ਤਰੀ ਕਹਿੰਦੇ ਸ਼ੋਰਬਾ, ਜਾਂ ਮਤਲਬ ਸਬਜ਼ੀ ਕਹਿ ਲਓ, ਤੁਸੀਂ ਰੈਸਿਪੀ ਕਹਿ ਲਓ, ਕੁਝ ਵੀ ਕਹਿ ਸਕਦੇ ਹੋ। ਤੇ ਮਿਕਸ ਕਰਦੀ ਹਾਂ। ਮਿਕਸ ਕਰਨ ਤੋਂ ਬਾਅਦ ਫਿਰ ਚੱਲਾਂਗੇ ਅਸੀਂ ਮੰਮੀ ਜੀ ਕੋਲ ਲੈ ਕੇ। ਤੇ ਉੱਧਰ ਆਪਣੇ ਨਿਊਜ਼ ਲੱਗੀਆਂ ਹੋਈਆਂ, ਨਵਜੋਤ ਸਿੰਘ ਸਿੱਧੂ ਨੂੰ ਸੁਣ ਰਿਹਾ ਮੰਮੀ। ਪਹਿਲਾਂ ਮੈਨੂੰ ਟੀਵੀ ਬੰਦ ਕਰਵਾਉਣਾ ਪੈਣਾ। ਪਾਵਾਂਗੇ ਜੀ ਅਸੀਂ ਇਹਨੂੰ ਕਟੋਰੀ ਦੇ ਵਿੱਚ, ਕਟੋਰੀ 'ਚ ਪਾਵਾਂਗੇ ਹੁਣ ਜੀ ਅਸੀਂ ਇਹਨੂੰ। ਦੇਖੋ ਕਿੰਨਾ ਵਧੀਆ ਕਲਰ ਹੈ, ਔਰ ਖਾਣ ਦੇ ਵਿੱਚ ਤਾਂ ਹੋਰ ਵੀ ਵਧੀਆ ਹੋਣ ਵਾਲੀ ਆ। ਲਓ, ਐਸੇ ਤਰ੍ਹਾਂ ਦੀ ਬਣਦੀ ਹੈ ਜਿਵੇਂ ਸੂਪ ਟਾਈਪ ਹੁੰਦੀ ਹੈ, ਔਰ ਬਹੁਤ ਮਜ਼ੇਦਾਰ ਹੁੰਦੀ ਹੈ। ਚੱਲਦੇ ਹਾਂ ਹੁਣ ਮੰਮੀ ਜੀ ਕੋਲ ਲੈ ਕੇ। ਲਓ ਜੀ, ਚਮਚ ਮੈਂ ਰੱਖ ਲਿਆ ਵਿੱਚ। ਦੇਖੋ ਕਿੰਨਾ ਸੋਹਣਾ ਕਲਰ ਆਇਆ ਹੈ, ਕਿੰਨੀ ਸੋਹਣੀ ਲੱਗ ਰਹੀ ਹੈ। ਮੰਮੀ ਹਾਂਜੀ, ਕੀ ਕਰਦੇ ਆ? ਬੈਠੀ ਹੋਈ ਆ, ਟੀਵੀ ਦੇਖ ਰਹੀ ਆ। ਕਿਉਂ ਦੇ ਟੀਵੀ? ਕੀ ਕਹਿੰਦਾ ਸਿੱਧੂ? ਥੋੜ੍ਹਾ ਦੇਖ ਰਹੀ ਆ। ਸਿੱਧੂ ਕੀ ਕਹਿੰਦਾ? ਸਿੱਧੂ ਬਹੁਤ ਕੁਛ ਕਹਿੰਦਾ ਕੁੜੀਆਂ ਬਾਰੇ। ਕੀ ਕਹਿੰਦਾ? ਜਿਹੜੀ ਕੁੜੀ 5ਵੀਂ ਪਾਸ ਕਰੂਗਾ ਉਹਨੂੰ 5000 ਰੁਪਇਆ। ਹਾਂ, ਜਿਹੜੀ ਕੁੜੀ 12ਵੀਂ ਪਾਸ ਕਰੂਗੀ ਉਹਨੂੰ 20000 ਰੁਪਇਆ। ਅੱਛਾ। ਜਿਹੜੀਆਂ ਕੁੜੀਆਂ ਗਾਂ ਕਾਲਜ ਜਾਣਾ ਚਾਹੁੰਦੀਆਂ ਉਹ ਫ੍ਰੀ ਸਭ ਕੁਛ। ਜਿਹੜੀਆਂ ਬਾਹਰ ਸਟੱਡੀ ਫ੍ਰੀ, ਉਹਨਾਂ ਦੀ ਐਜੂਕੇਸ਼ਨ ਫ੍ਰੀ। ਹਾਂ, ਤੇ ਜਿਹੜੀਆਂ ਬਾਹਰ ਜਾਣਾ ਚਾਹੁੰਦੀਆਂ ਉਹ ਵੀ ਬਾਹਰ ਜਾਣਗੀਆਂ। ਆਹ ਦੇ ਲੋ, ਗਰੇਵੀ ਸਾਰੀ ਵਿੱਚ ਡੁੱਲ ਗਈ ਹੈ। ਤੇ ਲਓ ਖਾਓ ਤੇ ਪਲੀਜ਼ ਦੱਸੋ ਕਿੱਦਾਂ ਦੀ ਬਣੀ ਆ। ਗਰਮਾ ਗਰਮ, ਆਹ ਡੁੱਲ ਗਈ ਜੀ ਪਲੇਟ ਦੇ ਵਿੱਚ। ਬਹੁਤ ਸੋਹਣੀ ਹੈ, ਰੰਗ ਕਲਰ ਹੀ ਬਹੁਤ ਅੱਛਾ, ਕਲਰ ਹੀ ਬੜਾ ਵਧੀਆ ਆ, ਹਨਾ। ਬਣਾਈ ਕਿਹਨੇ ਫਿਰ? ਮੀਰਾ ਨੇ। ਉਹ ਮੀਰਾ ਨੇ ਬਣਾਈ ਜੀ, ਮੀਰਾ ਨੇ। ਓਏ ਹੋਏ ਹੋਏ ਹੋਏ, ਹਾਏ ਮੁਰਗੀ। ਬਹੁਤ ਸੋਹਣਾ। ਹਾਏ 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 ਹਾਏ। ਮੰਮੀ ਤੁਸੀਂ ਆਵਾਜ਼ ਏਦਾਂ ਕੱਢੀ ਤਾਂ ਪੈਗ ਲਾ ਕੇ ਕੱਢ ਦਿੰਦੇ ਬੰਦੇ। ਪੈਕ ਵਰਗਾ ਹੀ ਸਵਾਦ ਆਇਆ ਬੜਾ। ਪੈਗ ਵਰਗਾ, ਪੈਗ ਵਰਗਾ ਸਵਾਦ ਹੈ। ਹਾਂ ਮੰਮੀ, ਇੱਦਾਂ ਥੋੜ੍ਹਾ, ਇਹ ਤਾਂ ਸਬਜ਼ੀ ਆ। ਬਹੁਤ ਸਵਾਦ। ਸਵਾਦ ਆ। ਇਹਨਾਂ ਨੂੰ ਵੀ ਕਹੋ ਜਿਹੜੇ ਦੇਖਦੇ ਆ ਵੀ ਖਾਣੀ ਚਾਹੀਦੀ ਕਿ ਨਹੀਂ ਇਹ। ਇਹਨੂੰ ਖਾਓ, 15 ਦਿਨ ਦੇ ਬਾਅਦ ਇਹਨੂੰ ਬਣਾ ਕੇ ਜ਼ਰੂਰ ਖਾਓ। ਸਿਆਲਾ ਬਾਏ ਹੋ ਜਾਂਦੀ ਆ, ਗੋਡੇ ਦੁਖਦੇ ਆ, ਲੱਕ ਦੁਖਦਾ ਆ, ਇਹ 15 ਦਿਨ ਬਾਅਦ ਜ਼ਰੂਰ ਖਾਓ। ਜੇ ਕਿਸੇ ਦੀ ਜੀਭ ਦੁਖਦੀ ਹੋਵੇ? ਜੀਭ ਕਿੱਦਾਂ ਦੁਖੇ? ਬੋਲ ਬੋਲ ਕੇ। ਬਾਏ ਨਾਲ ਦੁਖਦੀ ਆ। ਹਾਏ ਮੰਮੀ, ਦੱਸੋ ਨਾ, ਜੇ ਕਿਸੇ ਦੀ ਜੀਭ ਦੁਖਦੀ ਹੋਵੇ। ਬਹੁਤ ਸਵਾਦ ਆ, ਸਵਾਦ ਆ? ਬਹੁਤ ਸਵਾਦ ਆ। ਲਓ ਜੀ, ਬਹੁਤ ਸਵਾਦ ਬਣੀ ਆ। ਵੈਸੇ ਬਣਦੀ ਸਵਾਦ ਆ, ਤੁਸੀਂ ਵੀ ਸਾਰੇ ਬਣਾਉਂਦੇ ਹੋਣਗੇ ਬਣਾ ਕੇ ਅਕਸਰ ਖਾਓ ਸਿਆਲ। ਸਰਦੀਆਂ ਦੇ ਵਿੱਚ। ਹਾਂ, ਸਰਦੀਆਂ ਵਿੱਚ ਹੀ ਬਣਦੀ ਹੈ, ਕਿਉਂਕਿ ਗਰਮੀਆਂ ਦੇ ਵਿੱਚ ਤਾਂ ਲੋੜ ਹੀ ਨਹੀਂ ਪੈਂਦੀ। ਸਰਦੀਆਂ ਵਿੱਚ ਠੰਡ ਤੋਂ ਬਚਣ ਲਈ ਹੁੰਦੀ ਹੈ, ਜਾਂ ਬਾਈਬਾਦੀ, ਰੇਸ਼ਾ ਰੂਸ਼ਾ। ਬਣਾ ਕੇ ਰੱਖ ਕੇ ਉਹਨੂੰ ਫ੍ਰਿਜ 'ਚ ਚਮਚਾ 2 ਚਮਚੇ ਪਾਏ ਸਬਜ਼ੀ ਤੇ ਖਾ ਲੈ ਨਾਲ ਸਬਜ਼ੀ ਦੇ। ਹਾਂ, ਇੱਕਣ ਇੱਕਣ। ਹਾਂ, ਬਹੁਤ ਸਵਾਦ ਲੱਗਦਾ। ਅੱਛਾ, ਲੈ ਜਾਓ, ਖਾਓ ਤੁਸੀਂ ਸਾਰੀ। ਮੇਰੇ ਪੇਟ 'ਚ ਲੱਗਣੀ ਮੈਨੂੰ। ਚਲੋ ਜੀ, ਮੰਮੀ ਨੂੰ ਜ਼ਿਆਦਾ ਖਾਧੀ ਨਹੀਂ ਜਾਣੀ, ਕਿਉਂਕਿ ਮੈਂ ਤਾਂ ਮੰਮੀ ਨੂੰ ਸਿਰਫ ਟੇਸਟ ਕਰਵਾਉਣਾ ਸੀ, ਮੰਮੀ ਖਾਂਦੇ ਨਹੀਂ। ਤੇ ਹੁਣ ਮੰਮੀ ਨੇ ਪਤਾ ਕੀ ਕਹਿਣਾ ਘੰਟੇ ਬਾਅਦ? ਹਾਏ ਮੇਰੇ ਇੱਥੇ ਲੱਗਦੀ। ਉਹ ਕਿੱਦਾਂ ਕਹਿੰਦੇ ਨੇ, ਇੱਕ ਵਾਰ ਦੱਸਿਓ ਕਿੱਦਾਂ ਕਹਿੰਦੇ ਨੇ ਮੇਰੇ ਇੱਥੇ ਲੱਗਦੀ। ਦੱਸਿਓ ਹੱਥ ਲਾ ਕੇ ਪਲੀਜ਼। ਲੱਗਦੀ ਆ, ਕਿੱਦਾਂ, ਕਿੱਥੇ ਲੱਗ ਜਾਂਦੀ?
ਇੱਥੇ ਲੱਗ ਇੱਥੇ ਲੱਗਦੀ ਐਕਸ਼ਨ ਜਿਹਾ ਮਾਰ ਕੇ ਕਿਦਾਂ ਨੇ ਤੁਹਾਨੂੰ ਕੀ ਪਤਾ ਮੇਰੇ ਇੱਥੇ ਲੱਗਦੀ ਦੱਸਿਓ ਜਰਾ ਕਿੱਦਾਂ ਕਹਿੰਦੇ ਨੇ ਇੱਕ ਵਾਰੀ ਇੱਥੇ ਲੱਗਦੀ ਵੀ ਜਿਹਨੇ ਉਹ ਆ ਇੱਥੇ ਮੇਰੇ ਸ਼ੇਖ ਹੋਏ ਆ ਕਿ ਇਹਨਾਂ ਨੂੰ ਕੀ ਪਤਾ ਇਹ ਤਾਂ ਸਮਝਦੀਆਂ ਬਥੇਰੇ ਮੰਮੀ ਉੱਦਾਂ ਹੀ ਕਰਦੀ ਆ ਸ਼ੇਖ ਹੋਏ ਉਹਨੇ ਤੁਸੀਂ ਪਤਾ ਕੀ ਆ ਮਜ਼ਾਕ ਨਹੀਂ ਮੰਮੀ ਸਾਡੇ ਨੂੰ ਸੀ ਸਭ ਤੋਂ ਪਹਿਲਾਂ ਮਤਲਬ 15-16 ਸਾਲ ਪਹਿਲਾਂ ਜਰੇਊ ਨਿਕਲਿਆ ਸੀ ਤੇ ਉਹ ਬਾਹਰੋਂ ਠੀਕ ਹੋ ਕੇ ਅੰਦਰ ਰਹਿ ਗਿਆ ਜਨੇਊ ਸ਼ਾਇਦ ਕਿਸੇ ਨੂੰ ਪਤਾ ਕਿਸੇ ਨੂੰ ਨਹੀਂ ਲੇਕਿਨ ਹੁਣ ਜਦੋਂ ਅਸੀਂ ਐਂਡੋਸਕੋਪੀ ਕਰਵਾਉਂਦੇ ਉਹਦੇ ਵਿੱਚ ਨਾ ਜਿਹੜੇ ਮੰਮੀ ਦਾ ਲੀਵਰ ਆ ਉਹਦੇ ਨਾਲ ਨਾ 2 ਮੋਟੇ ਛਾਲੇ ਆ ਮੱਕੀ ਦੇ ਦਾਣੇ ਵਰਗੇ ਉਹ ਵੀ ਨਹੀਂ ਠੀਕ ਹੋ ਰਹੇ ਕੋਈ ਦੁਨੀਆ ਦੀ ਮੈਡੀਸਨ ਨਹੀਂ ਛੱਡੀ ਅਸੀਂ ਤੇ ਹੋਮਿਓਪੈਥੀ ਐਲੋਪੈਥੀ ਆਯੁਰਵੈਦਿਕ ਦੇਸੀ ਸਾਰੀਆਂ ਘਰੇਲੂ ਨੁਸਖੇ ਫਾਂਡੇ ਛਾਂਡੇ ਸਭ ਕਰਵਾਤੇ ਦਮ ਸ਼ਮ ਤੇ ਡਾਕਟਰ ਨੂੰ ਦਿਖਾਇਆ ਵੱਡੇ ਹਸਪੀਟਲ ਉਹ ਕਹਿੰਦੇ ਕਿ ਤੁਸੀਂ ਸਰਜਰੀ ਕਰਵਾ ਲਓ ਲੇਕਿਨ ਰਿਸਕ ਆ ਕਿਉਂਕਿ ਇਹਦੇ ਜਿਹੜੇ ਆਪਣਾ ਲੀਵਰ ਆ ਉਹਦੇ ਨਾਲ ਬਹੁਤ ਬਰੀਕ ਨਾੜਾਂ ਹੁੰਦੀਆਂ ਕੋਈ ਵੀ ਕੱਟੀ ਗਈ ਤਾਂ ਮਾਤਾ ਦਾ ਆਰਾਮ ਨਾਲ ਸੱਤ ਹੋ ਜਾਣਾ ਅਸੀਂ ਕਿਹਾ ਨਹੀਂ ਅਸੀਂ ਆਰਾਮ ਨਾਲ ਸੱਤ ਨਹੀਂ ਕਰਾਉਣਾ ਅਜੇ ਮੰਮੀ ਦਾ ਤੇ 20-25 ਸਾਲ ਮੰਮੀ ਨੇ ਤਾਂ ਕਰੇ 50 ਸਾਲ ਹੋਰ ਇਦਾਂ ਰਹਿਣਾ ਹਲੇ ਔਰ ਮੇਰੀ ਮਾਂ ਜਿਹੜੀ ਆ ਮੈਂ ਕਹਿੰਦੀ 100 ਸਾਲ ਹੋਰ ਜੀਵੇ ਤੇ ਮੇਰਾ ਇਦਾਂ ਹੀ ਖੂਨ ਪੀਵੇ ਇੱਦਾਂ ਹੀ ਰਗੜ ਹੋ ਗਈ ਹੈ ਨਾ ਰਗੜ ਨਹੀਂ ਮਤਲਬ ਇਹ ਆ ਰਗੜ ਨਹੀਂ ਮੰਮੀ ਤੁਸੀਂ ਦੱਸੋ ਤੁਸੀਂ ਸਰਜਰੀ ਕਰਵਾਉਣੀ ਆ ਸਰਜਰੀ ਦੇ ਵਿੱਚ ਰਿਸਕ ਆ ਡਾਕਟਰ ਕਹਿੰਦਾ ਜਾਨ ਜਾ ਸਕਦੀ ਹੈ ਕੋਈ ਨਾੜ ਕੱਟੀ ਜਾ ਸਕਦੀ ਆ ਅਸੀਂ ਤਾਂ ਦਿਨ ਰਾਤ ਦਾ ਤੁਹਾਨੂੰ ਮੈਂ ਬਣਾ ਕੇ ਨਹੀਂ ਦਿੰਦੀ ਵੀ ਤੁਹਾਨੂੰ ਕਿਸੇ ਤਰ੍ਹਾਂ ਆਰਾਮ ਆਵੇ ਕਿੱਥੋਂ ਤੁਹਾਨੂੰ ਦਵਾਈਆਂ ਲਿਆ ਦਿੰਦੇ ਆਹ ਤਾਂ ਤੁਸੀਂ ਬੇਇੱਜ਼ਤੀ ਕਰ ਦਿੱਤੀ ਆ 10 ਨੰਬਰ ਦੀ ਤੂੰ ਕਹੀ ਨਾ 100 ਸਾਲ ਦੀ ਕਿ 100 ਸਾਲ ਮੈਂ ਉਹ ਤਾਂ ਫਿਰ ਬੰਦਾ ਬੁੱਢਾ ਹੋ ਕੇ ਰਗੜ ਹੀ ਹੁੰਦਾ ਨਹੀਂ ਰਗੜਨ ਦੀ ਜ਼ਰੂਰਤ ਨਹੀਂ ਜੇ ਬੱਚੇ ਸੰਭਾਲ ਕਰਨ ਵਾਲੇ ਹੋਣ ਦੇਖਭਾਲ ਕਰਨ ਵਾਲੇ ਸੇਵਾ ਕਰਨ ਵਾਲੇ ਹੋਣ ਫਿਰ ਥੋੜਾ ਬੰਦਾ ਰਗੜ ਹੁੰਦਾ ਬੋਝ ਹਾਲੇ ਤੇ ਬਣ ਕੋਈ ਵੀ ਰਗੜ ਨਾ ਹੋਵੇ ਜੀ ਸਾਰੇ ਆਪਣੇ ਕੀ ਕਹਿੰਦੇ ਲੱਤਾਂ ਬਾਹਾਂ ਸਾਰੇ ਦੇ ਸਹੀ ਸਲਾਮਤ ਰਹਿਣ ਤੁਰਦੇ ਫਿਰਦੇ ਹੀ ਰਹਿਣ ਸਾਰੇ ਕਿਸੇ ਨੂੰ ਵੀ ਕੋਈ ਪ੍ਰੋਬਲਮ ਨਾ ਆਵੇ ਨਾ ਕਿਸੇ ਨੂੰ ਕੋਈ ਬਿਮਾਰੀ ਨਾ ਲੱਗੇ ਇਹੀ ਸਾਡੀ ਦੁਆ ਆ ਸਾਰੇ ਹਮੇਸ਼ਾ ਹੀ ਤੰਦਰੁਸਤ ਰਹਿਣ ਤੇ ਮੰਮੀ ਤੁਸੀਂ ਕਿੱਦਾਂ ਟੀਵੀ ਵੱਲ ਦੇਖੀ ਜਾਂਦੇ ਮੈਂ ਤੁਹਾਡੇ ਨਾਲ ਗੱਲਾਂ ਕਰੀ ਜਾਂਦੀ ਹਾਂ ਮੈਂ ਦੇਖਦੀ ਆ ਪੁੱਛੀ ਲਿਖਦਾ ਤੁਹਾਨੂੰ ਸਿੱਧੂ ਤੇ ਚੰਨੀ ਦੋਨੇ ਬੜੇ ਪਸੰਦ ਆ ਨਾ ਹਾਂ ਸਭ ਤੋਂ ਜ਼ਿਆਦਾ ਕੌਣ ਪਸੰਦ ਆ ਦੋਏ ਕਿਉਂ ਇੱਕ ਦੱਸੋ ਨਾ ਦੋਏ ਕੀ ਕਰਨੇ ਤੁਸੀਂ ਦੋਏ ਕੁਛ ਕਰਦੇ ਤਾਂ ਨਹੀਂ ਆਪਣੇ ਦੇਸ਼ ਵਾਸਤੇ ਲੱਗੇ ਹੁਣ 2 ਮਹੀਨੇ ਹੋਇਆ ਤੇ ਉਹਨਾਂ ਨੂੰ ਚਲੋ ਠੀਕ ਆ ਮੰਮੀ ਮੈਂ ਵੀ ਲੱਗੀ ਰੋਟੀ ਖਾਣ ਤੇ ਚਲੋ ਕਹਿੰਦੇ ਤਾਂ ਕਿੰਨੀਆਂ ਸਹੂਲਤਾਂ ਸਕੂਟਰੀਆਂ ਦੇ ਰਹੀਆਂ ਲੜਕੀਆਂ ਨੂੰ ਸਾਡੇ ਕੋਲ ਤਾਂ ਪਹਿਲੇ ਹੈਗੀ ਆ ਲਟਕੀਆਂ ਨੇ ਲੜਕੀਆਂ ਤਾਂ ਹੁਣ ਲਟਕੀਆਂ ਜਿਹੜੀਆਂ ਦਿਸ਼ਾ ਹੱਸਦੀ ਵੀ ਲੜਕੀਆਂ ਸਾਡੀ ਲੜਕੀ ਦੇਣਗੇ ਤਾਂ ਸਾਡੀ ਲੜਕੀ ਕੋਲ ਤਾਂ ਪਹਿਲੇ ਹੈਗੀ ਆ ਦੋ ਨਹੀਂ ਦੇ ਸਕਦੇ ਉਹਨਾਂ ਨੇ ਕਹਿਣਾ ਤੁਸੀਂ ਭੁੱਖੇ ਆ ਆਹੋ ਚੰਦਰੇ ਕਹਿਣਾ ਕਿੰਨੀ ਮਾੜੀ ਨੀਤ ਆ ਮੈਨੂੰ ਤਾਂ ਪੈਨਸ਼ਨ ਵੀ ਲੱਗੀ ਮੈਂ ਮਨ ਲੱਗੀ ਬੁੱਢੀ ਹੋਈ ਆ ਆਏ ਰੱਬਾ ਮੰਮੀ ਸਾਡੇ ਪੈਨਸ਼ਨ ਨੂੰ ਹੀ ਰੋਂਦੇ ਰਹਿੰਦੇ ਆ ਆਹ ਮੈਂ ਤਾਂ ਉਹ ਵੀ ਨਹੀਂ ਲੱਗਾ ਲੋਕਾਂ ਤੇ ਝੱਟ ਜੋੜਨ ਲੱਗ ਜਾਂਦੀ ਮੈਂ ਇਹ ਹੋਈ ਆ ਉਹ ਵੀ ਨਹੀਂ ਲੱਗੀ ਤੁਹਾਨੂੰ ਕਿਸ ਚੀਜ਼ ਦੀ ਕਮੀ ਆ ਮੰਮੀ ਜੀ ਦੱਸਣਾ ਵਿਟਾਮਿਨ ਸੀ ਦੀ ਕਿ ਡੀ ਦੀ ਮੰਮੀ ਨੂੰ ਵਿਟਾਮਿਨ ਪੀ ਦੀ ਕਮੀ ਹੈ ਯਾਨੀ ਕਿ ਪੈਨਸ਼ਨ ਦੀ ਕਮੀ ਹੈ ਹਨਾ ਪੀ ਦੀ ਕਮੀ ਕਿਆ ਕਰੋ ਜੀ ਸਾਡੀ ਮੰਮੀ ਨੂੰ ਵਿਟਾਮਿਨ ਪੀ ਦੀ ਕਮੀ ਹੈ ਜਿਹੜਾ ਵੀ ਸੁਣਦਾ ਨਾ ਸਾਡੀ ਮੰਮੀ ਨੂੰ ਪੈਨਸ਼ਨ ਲਵਾ ਦਿਓ ਕਿਉਂਕਿ ਪਤਾ ਨਹੀਂ ਮੰਮੀ ਕਹਿੰਦੇ ਮੈਂ ਕੀ ਕਰਨਾ ਨਾ 1500 ਨਾ ਤੇ ਕੀ ਤਾਜ ਮਹਿਲ ਬਣਾ ਲੈਣਾ 1500 ਦੀ ਤਾਂ ਤੁਹਾਡੀ ਦਵਾਈ ਵੀ ਨਾ ਹੋਣੀ ਤੁਹਾਡੀ ਦਵਾਈ 8-8 9-9 ਹਜ਼ਾਰ ਦੀ ਹੁੰਦੀ ਆ 1500 ਰੁਪਏ ਤੁਸੀਂ ਗੱਡੀ 'ਚ ਤੇਲ ਹੀ ਪਵਾ ਲਿਆ ਕਰਨਾ ਥੋੜਾ ਤੇਲ ਨਹੀਂ ਮਹਿੰਗਾ ਹੈ ਮਹਿੰਗਾ ਚਲੋ ਠੀਕ ਆ ਵੀ ਕਰਦੇ ਆ ਫਿਰ ਵੀਡੀਓ ਨੂੰ ਇੱਥੇ ਫਿਨਿਸ਼ ਮੰਮੀ ਦੀਆਂ ਅੱਖਾਂ 'ਚ ਹੋਣ ਲੱਗ ਪਈ ਆ ਖਾਰਿਸ਼ ਮੰਮੀ ਕੀ ਹੋਇਆ ਮਿਰਚ ਪੈ ਗਈ ਚਲੋ ਫਿਰ ਸਾਰਿਆਂ ਨੂੰ ਇੱਕ ਵਾਰੀ ਸਤਿ ਸ਼੍ਰੀ ਅਕਾਲ ਕਰ ਦਿਓ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਖੁਸ਼ ਰਹੋ ਆਬਾਦ ਰਹੋ ਜਿੰਦਾਬਾਦ ਰਹੋ ਲਵ ਯੂ ਆਲ ਔਰ ਆਪਣਾ ਖਿਆਲ ਰੱਖੋ ਆਪਣੇ ਘਰਾਂ ਦੇ ਵਿੱਚ ਰਹੋ ਤੇ ਓਮੀਕਰੋਨ ਤੋਂ ਬਚੋ ਤਰੀ ਬਣਾ ਕੇ ਤੇ ਪੀਓ ਤਰੀ ਬਣਾ ਕੇ ਪੀਓ ਰੋਟੀਆਂ ਖਾਓ ਡੋਬ ਕੇ ਬੁਰਕੀਆਂ ਖਾਓ ਬੜੀ ਸਵਾਦ ਲੱਗਦੀ ਵਿੱਚ ਡੋਬ ਕੇ ਰੋਟੀਆਂ ਖਾਓ ਬੜੀ ਸਵਾਦ ਲੱਗਦੀ ਹੈ ਹੋਰ ਚਾਵਲਾਂ ਨਹੀਂ ਖਾ ਸਕਦੇ ਚਾਵਲ ਦਾ ਨਿਸ਼ਾਇਆ ਹੁਣ ਠੰਡ ਸਰਦੀਆਂ ਵਿੱਚ ਵੈਸੇ ਚਾਵਲ ਖਾਣੇ ਨਹੀਂ ਚਾਹੀਦੇ ਕਹਿੰਦੇ ਦੁਪਹਿਰ ਦੇ ਟਾਈਮ ਖਾ ਲਓ ਜਦੋਂ ਧੁੱਪ ਨਿਕਲੀ ਹੁੰਦੀ ਆ ਮੈਂ ਤਾਂ ਕਦੀ ਖਾਧੇ ਹੀ ਨਹੀਂ ਬਣਾਉਣੇ ਪੂਰੀ ਜ਼ਿੰਦਗੀ ਜਦੋਂ ਅਸੀਂ ਬਚਪਨ 'ਚ ਹੁੰਦੇ ਸੀ ਮੰਮੀ ਨੇ ਗੁੜ ਵਾਲੇ ਚੌਲ ਜਰਦਾ ਇਹਦਾ ਖਾਂਦੇ ਰਹਿਣਾ ਤੇ ਹੁਣ ਥੋੜੇ ਜਿਹਾ ਇਦਾਂ ਹੋ ਗਿਆ ਤਾਂ ਕਹਿੰਦੇ ਮੈਂ ਤਾਂ ਕਦੀ ਖਾਧੇ ਨਹੀਂ ਹਾਂ ਮੰਮੀ ਜਦੋਂ ਜਵਾਨੀ ਸੀ ਖਾਂਦੇ ਸੀ ਨਾ ਮੈਂ ਗੁੜ ਵਾਲੇ ਖਾਂਦੀ ਆ ਦੂਏ ਜੇ ਕੋਈ ਹੁਣ ਤਾਂ ਨਮਕੀਨ ਨਹੀਂ ਅੱਗੇ ਲਾਉਣ ਲੱਗ ਪਈ ਤੁਸੀਂ ਓਏ ਹੋਏ ਤੁਹਾਨੂੰ ਗੁੜ ਵਾਲੇ ਬਣਾ ਕੇ ਨਹੀਂ ਦਿੰਦੀ ਮੈਂ ਮੰਮੀ ਪਹਿਲਾਂ ਦੱਸੋ ਤੁਹਾਨੂੰ ਮੈਂ ਗੁੜ ਵਾਲੇ ਬਣਾ ਕੇ ਨਹੀਂ ਦਿੰਦੀ ਕਾਸ਼ੀ ਸਿੱਟਣੀ ਬੜੇ ਸਵਾਦ ਲੱਗਣੇ ਵੀਡੀਓ ਹੋਰ ਲੰਬੀ ਹੋ ਗਈ ਆ ਚਲੋ ਜੀ ਦੋ ਹੁਣ ਸਾਨੂੰ ਇਜਾਜ਼ਤ ਮਿਲਦੇ ਆ ਜੀ ਆਪਣੀ ਅਗਲੀ ਵੀਡੀਓ 'ਚ ਸਤਿ ਸ਼੍ਰੀ ਅਕਾਲ ਜੀ ਬਾਏ ਬਾਏ